बिस्मिल्लाहिर्रहमानिर्रहीम। अस्सलाम वालेकुम फ्रेंड्स, आप देख रहे हैं टीएस नॉलेज टीवी यूट्यूब चैनल। वेलकम टू आवर यूट्यूब चैनल। दोस्तों, आज मैं मौजूद हूँ जहांगीराबाद कैटल फार्म खानेवाल में। ये फार्म साहिवाल गायों के हवाले से पूरी दुनिया में मशहूर है। इस फार्म से तकरीबन 29 ममालिक को खालिस साहिवाल नस्ल की गाय एक्सपोर्ट की जा चुकी है। इस फार्म के ओनर जनाब सरदार आफ्ताब अहमद खान वटू साहब हैं। वटू साहब का एक तफसीली इंटरव्यू किया गया है जो कि वीडियो के दूसरे पार्ट में अपलोड किया जाएगा। इस फार्म पे जितनी भी काउज हैं उनमें से मोस्टली जो हैं वो रेड गोल्ड क्लब की मेंबर्स हैं और कुछ जो हैं वो प्लाटिनम कैटेगरी में फॉल करती हैं। इस फार्म की जेबी गाय ने 2014 में 39.40 kg दूध दे के 24 आवर्स में वर्ल्ड रिकॉर्ड कायम किया गया था। वीडियो के इस पार्ट में यहाँ की जो विनर काउज हैं, जिसमें ब्यूटी कंपटीशन में कुछ जो गायें वो विनर्स हैं, कुछ जो है मिल्क कंपटीशन में विनर्स हैं और रेड गोल्ड क्लब के मेंबर्स हैं, वो आपको दिखाई जाएंगे। उम्मीद है वीडियो आपको पसंद आएगी। वीडियो को शुरू से लेकर एंड तक देखिएगा और बाकी दोस्तों के साथ भी इसको लाजमी शेयर कीजिएगा। तो आइए चलते हैं जी, जहाँ के जो फार्म मैनेजर हैं जनाब इकराम जोया साहब, उनसे इन जो सर अपनी गाय है जी हरनी 9/10 का ब्रांड है जी। ते पिछले 2021 मार्च 2021 ਵਿੱਚ ਇਹਨੇ 33.380 ਲੀਟਰ ਦੁੱਧ ਦਿੱਤਾ ਜੀ। ਤੇ ਅੱਗੇ ਦੀ ਸਰ ਆਪਣੇ ਕੋਲ ਇਸ ਟਾਈਮ 4 ਵੈੜੀਆਂ ਖਲੋਤੀਆਂ। ਸਾਰੇ ਹੁਣ 6ਵਾਂ ਸੂਆ 7ਵਾਂ ਸੂਆ ਹਮਲਾ ਹੋਈ ਹੈ ਜੀ। ਬਸ ਇਸ ਤੇ ਅੱਗੇ ਆ ਜਾਓ ਨਾ, ਅੱਗੇ ਨਾਲ 6 ਸੂਏ ਪਹਿਲੇ ਸੂਕ ਚੁੱਕੀ ਹੈ ਸਰ। ਇਹਦੀ 2 ਵੈੜੀਆਂ ਆਪਣੀਆਂ ਰੈੱਡ ਗੋਲਡ ਸਕੀਮ ਦੇ ਵਿੱਚ ਆ ਗਏ ਨੇ। ਪਹਿਲੀ ਇਹਦੀ ਪਹਿਲਣ ਵੈੜ ਜਿਹੜੀ ਹੈ ਨਾ ਸਰ, ਉਹਨੇ 25.300 ਕੁਝ ਦੁੱਧ ਦਿੱਤਾ ਹੈ ਸਰ। ਠੀਕ ਹੋ ਗਿਆ ਥੋੜਾ ਜਿਹਾ ਨਾ ਜੀ। नहीं होगी जी। ब्रांड परली साइड से थोड़ी बहुत ब्रांड होंगे ना आराम से थोड़ी एवं इस तरह जी वाली साइड जी है ना ऐसे क्लियर हो ठीक हो गया। ज़्यादा शनाख्त जे वाली साइड तो सर जी है ना वो जी जी ना जी ठीक हो गया। सर उस बाद है जी गां अपनी है जी मुमताज़ इस का नाम है जी। ये चौथा वारा सर हुण गब्बन है जी। कितने महीने की गब्बन? ये सर 6वें महीने के जा रही है सर। प्रून सान लवाया 326। हाँ जी। ਇਹਦਾ 2020 ਦੇ ਵਿੱਚ ਸਰ 28.55 ਲੀਟਰ ਦੁੱਧ ਆਈ ਜੀ। ਅੱਛਾ 28.55। हाँ जी 28.55 ਲੀਟਰ आरसीसी रेड गोल्ड ਦੇ ਵਿੱਚ ਸਰ। ठीक हो गया जी। ਉਸ ਤੋਂ ਅੱਗੇ ਸਰ ਜੀ मुमताज़ जान दो आगे जान दो। ਇਹ ਸਰ ਆਪਣੀ ਗਾਂ ਹੈ ਜੀ बिंदिया सर। ब्रांड विखाया ना जे 18/09 सर ਇਹਦਾ ब्रांड है जी। 2009 ਦੀ ਪੈਦਾਇਸ਼ ਹੈ ਸਰ। ਇਹ ਵੀ 2020 ਦੇ ਵਿੱਚ ਸਰ ਇਹਨੇ 27 ਕੁਝ ਲੀਟਰ ਦੁੱਧ ਦਿੱਤਾ ਹੈ ਜੀ। ਥੋੜਾ ਜਿਹਾ ਗਾਵਾਂ ਦੇ ਨਾਲ ਤੋੜੀਆਂ ਤਾਂ ਨਹੀਂ ਤੁਹਾਡੇ ਕੋਲ ਤਾਂ ਨਹੀਂ ਡਰਨੀ ਚਾਹੀਦੀ। नहीं सर ठीक हो गया। अच्छा इसने कितना दूध देता है? 27.9 लीटर सर। 27.9 लीटर। हाँ जी। ये भी रेड गोल्ड प्लैटिनम है सर। अच्छा इसके बच्चे इसके बच्चे सर ਹੁਣ ਆਪਣੇ ਕੋਲ 5ਵਾਂ ਸੂਆ ਸਰ ਹੈ ਜੀ। जी जी 5ਵੇਂ ਸੂਏ ਇਹਦੀ ਪਹਿਲੀਆਂ 2 ਬੈੜੀਆਂ ਜਿਹੜੀਆਂ ਨਾ ਸਰ ਉਹ ਰੈੱਡ ਗੋਲਡ ਹੋ ਚੁੱਕੀਆਂ ਜੀ। रेड गोल्ड हाँ जी। ठीक हो गया। ਐਸ ਦਾ ਹੁਣ ਸਾਰੇ ਤੀਸਰੇ ਮਹੀਨੇ ਵਿੱਚ ਹਮਲਾ ਹੈ ਜੀ। ਤੇ ਪ੍ਰੂਨ ਸਾਨ 124 ਲਾਇਆ ਸਰ ਇਹਨੇ। 124 माशाल्लाह। ਇਹ ਸਰ ਆਪਣੀ ਗਾਂ ਹੈ ਹੁਸਨ ਆਰਾ ਸਰ। एक सेकंड द ब्रांड जी ब्रांड जी 18 बट। ठीक हो गया। ਇਹ ਸਰ ਆਪਣੀ ਗਾਂ ਹੁਸਨ ਆਰਾ ਜੀ। ਜੇ 2009 ਸਰ ਇਹਦਾ ਬ੍ਰਾਂਡ ਹੈ ਜੀ। 25.8 ਲੀਟਰ ਦਾ ਦੁੱਧ ਹੈ ਸਰ। ਚੌਥਾ ਸੂਆ ਹਮਲਾ ਹੈ। 2018 ਵਿੱਚ ਬਿਊਟੀ ਚੈਂਪੀਅਨ ਹੈ ਸਰ ਪੱਤੋ ਕੀ ਮੇਲੇ ਤੇ ਸਰ। अच्छा 2018 ब्यूटी चैंपियन जी ब्यूटी चैंपियन। हाँ जी ब्रांड इन साइड जी सर है ये बस ठीक हो गया। है सर किरण है जी 2208 सर ਇਹਦਾ ब्रांड है जी। तो ऊंचा बोलना है स्पीकर से बड़ा ना बच्चे अच्छा ठीक 2208 सर ब्रांड है। किरण नाम है इसका सर। ये 7वां सूआ हमला है सर हुन। अच्छा 7वां सूआ हमला है सर। ਇਹਦਾ ਵੀ 25 ਕੁਝ ਲੀਟਰ ਦੁੱਧ ਹੈ ਸਰ। अच्छा 25 कुछ। हाँ जी ये सर 7वां सूआ सर। 7वां सूआ जी सर। अच्छा माशाल्लाह 7वां सूआ लगदी है जी है कि जिवें दूसरे तीसरे अलहमदुलिल्लाह सर अपने को जानवर जी एंड ते सर खलोती है गां मैं तुहानू विखा दा सर। वो 7वां सूआ आमला है। 2 बैड़ियां अगे रेड गोल्ड हो चुकी हैं सर। तो हुण गब्बन है सर 9वें महीने जा रही है जी। ठीक हो गया जी।
ਇਹ ਆਪਣੀ ਸਰ ਹੈ 33/13 ਬ੍ਰਾਂਡ ਹੈ ਸਰ, ਲੁਬਨਾ ਦਾ ਨਾਂ ਹੈ ਸਰ। ਇਹਨੇ ਪਿਛਲੇ ਸਾਲ 2020 ਦੇ ਵਿੱਚ 2020 ਦੇ ਵਿੱਚ ਸਰ 28.29 ਲੀਟਰ ਦੁੱਧ ਦਿੱਤਾ ਜੀ ਇਹਨੇ। ਅੱਛਾ, ਇਹ ਸਾਰੇ ਜਾਨਵਰ ਜੋ ਅਸੀਂ ਵੇਖ ਰਹੇ ਹਾਂ ਇਹ ਸਾਰੇ ਰੈਡ ਗਲੋ ਆਪਣਾ ਪਲਾਟੀਨੀਅਮ ਜੀ ਪਲਾਟੀਨੀਅਮ ਹੈ ਸਰ। हाँ जी ਜੀ। अपने फार्म तो सर इस टाइम हाजिर एक 64 जानवर है जी। 64 जानवर ਦੇ ਵਿੱਚੋਂ ਆਪਣੇ 50 जानवर ਜਿਹੜੇ ਹਨ ਜੀ ਉਹ ਰੈੱਡ ਗੋਲਡ ਸਕੀਮ ਦੇ ਵਿੱਚ ਸਰ ਕੁਆਲੀਫਾਈਡ ਹਨ ਜੀ। हाँ जी, तो ਜਿਹਦੇ ਵਿੱਚੋਂ 20 ਦੇ ਵਿੱਚੋਂ ਆਪ ਆਪਣਾ 50 ਦੇ ਵਿੱਚੋਂ ਜੇ ਸਾਰੇ ਆਪਣੇ ਜਿਹੜੇ ਹਨ 20 जानवर ਜਿਹੜੇ ਹਨ ਉਹ ਪਲਾਟੀਨਮ ਹਨ ਜੀ। ਅੱਛਾ, ਠੀਕ ਹੋ ਗਿਆ। ਇਹ ਬੁੱਲ ਹੈ ਸਰ ਆਪਣੀ ਗਾਂ ਵਰਲਡ ਚੈਂਪੀਅਨ ਜਿਹੜੀ ਜ਼ੇਬੀ ਹੈ ਸਰ ਉਹਦਾ ਪੁੱਤਰ ਹੈ ਜੀ 2014 ਦਾ ਜੀ। ਇਹਦੀ ਸਰ ਹੁਣ ਪਲੀਗਰੀ ਬੱਚੇ ਆ ਰਹੇ ਨੇ ਜਨਾਬ। ਤੇ ਅੱਛਾ, ਇਹ ਵਰਲਡ ਵਾਈਡ ਜਿਹੜੀ ਮਸ਼ਹੂਰ ਗਾਂ ਵਰਲਡ ਰਿਕਾਰਡ ਜੀ ਜੀ ਜ਼ੇਬੀ 39.040 ਲੀਟਰ ਦੁੱਧ ਦਿੱਤਾ ਹੀ ਸਰ। अब आडियो में चल ठीक हो गया। ये बुल ब्रीडर है जी, बुल ब्रीडर है सर। अच्छा, मेन ब्रीडर है जी, मेन ब्रीडर अपना फार्म ਤੇ ਹੈ ਸਰ। ਇਹ ਹਲਕਾ ਜਿਹਾ ਸਪਾਟਡ ਹੈ ਤਲੂ ਬਾਰ ਬੱਚਿਆਂ ਦੇ ਵਿੱਚ ਇਹਦੇ ਸਪਾਟ ਨਹੀਂ ਆ ਰਿਹਾ ਸਰ। अच्छा, बच्चे स्पॉट नहीं आ रहा, बिल्कुल क्लियर बच्चे आ रहे हैं सर। मैं मेल ही ना तो थोड़ा बच्चा छोटा बच्चा खाने ये सर अपना सारा नेचुरल बोला है सनी सर। हाँ जी, सनी। अब आर्टिफिशियल इंसेमिनेशन तो नहीं होती ना सर, आप ज्यादातर ये ही करवाने जी। बाकी नेचुरल बुल ਜਿਹੜੇ ਹਨ ਸਾਡੇ ਆਪਣੇ बुल ਜਿਹੜੇ ਹਨ ਉਹ ਵੀ ਟੌਪਰ ਹਨ ਸਰ। ਉਹਨਾਂ ਨੂੰ ਪ੍ਰੂਵਨ ਦੇ ਨੇ ਫਿਰ ਇੱਥੋਂ ਹੀ ਗਏ ਹੁੰਦੇ ਨੇ ਉਹ ਬੁੱਲ ਜੀ। ਬਿਲਕੁਲ, ਉਹ ਵੀ ਆਪਣੇ ਫਾਰਮ ਤੋਂ ਹੀ ਗਏ ਹੁੰਦੇ ਨੇ ਸਰ। ਥੋੜੇ ਸਿੱਧਾ ਕਰ ਦੇਣਾ, ਥੋੜੀ ਜਿਹੀ ਥੱਲੇ ਅੱਗੇ ਨਾਪ ਕੇ ਤੋੜ ਹੋਣਾ। ਅੱਛਾ, ਥੋੜਾ ਹੀ ਤੋੜ चला। मोड़ ऐसा जेबी दा बच्चा जी, जेबी दा पुत्र है सर। अगला अगला सर अपना बुल है सर जे 7/15 सर। हाँ जी, ये प्रूवन सान 158 ਦਾ ਪੁੱਤਰ ਹੈ ਸਰ। ਆਪਣੀ ਗਾਂ ਗੁਲਸ਼ਨ ਹੈ ਸਰ 25 ਕੁਝ ਉਹਦਾ ਲੀਟਰ ਦੁੱਧ ਹੈ ਜੀ, ਉਹਦਾ ਬੱਚਾ ਹੈ। ਤੇ ਅਲਹਮਦੁਲਿਲਾ ਸਰ ਇਹਦੇ ਵੀ ਬੱਚੇ ਆ ਰਹੇ ਨੇ ਅੱਗੇ। ਹਾਲੇ ਤੱਕ ਉਹ ਇਨ ਮਿਲਕ ਤਾਂ ਨਹੀਂ ਹੋਏ ਸਰ, ਤੇ ਲੱਗੇ ਹਨ 2018-17 ਦੇ ਵਿੱਚ ਇਹਦੇ ਬੱਚੇ 18 ਦੇ ਵਿੱਚ ਬੱਚੇ ਇਹਦੇ ਆਏ ਨੇ ਜੀ। अच्छा अच्छा हाँ जी, 3 साल ਦਾ ਬੋਲ ਅਸੀਂ ਲਵਾਣੇ ਜੀ। हाँ जी, बस सुनी आगे हो जाना नाल नेड़े हो ना, नेड़े हो। सुनी बस बस पुत्र बस। ये डर जानी है जी। बस चलो रहन दो ਇੱਥੇ ਖਲੋਤੀ ਦੀ ਕੋਲ ਇਹਦੇ ਬਾਰੇ ਦੱਸੋ ਜੀ। ਇਹ ਸਰ ਆਪਣੀ ਬਿੱਲੋ ਦਾ ਨਾਮ ਹੈ ਸਰ J609 ਬ੍ਰਾਂਡ ਹੈ ਇਹਦਾ ਜੀ। ਅੱਛਾ, ਤੇ ਇਹ ਹੁਣ 7ਵਾਂ ਸੂਆ ਸਰ ਗੱਬਣ ਹੈ ਜੀ। 27 ਲੀਟਰ ਇਹਦੇ ਦੁੱਧ ਹੈ ਸਰ ਰੈੱਡ ਗੋਲਡ ਸਕੀਮ ਦੇ ਵਿੱਚ। ਇਹਦੀ ਅੱਗੇ 2 ਵੈੜੀਆਂ ਆਪਣੇ ਕੋਲ ਹੁਣ ਜਿਹੜੀਆਂ ਹਨ ਸਰ ਉਹ ਰੈੱਡ ਗੋਲਡ ਕਰ ਗਈਆਂ ਨੇ। ਇੱਕ ਵੈੜ ਅੱਗੇ ਨਾਲ ਹੀ ਖਲੋਤੀ ਹੈ ਸਰ, ਇੱਕ ਮਾਲ ਦੇ ਨਾਲ ਚਲੀ ਗਈ ਹੈ। ਮੈਂ ਇਹਦੀ ਅਗਲੀ ਵੈੜ ਉਹ ਸਾਹਮਣੇ ਖਲੋਤੀ ਹੈ ਸਰ। ਜੇ 15/16 ਉਹਦਾ ਬ੍ਰਾਂਡ ਹੈ ਸਰ। अच्छा, ਇਸ ਦਾ 7ਵੇਂ ਸੂਬੇ जी 7वें सूबे सर। ਦੁੱਧ ਕਿੰਨਾ ਦੱਸ ਰਹੇ ਹੋ? दुध 27 लीटर सर ਇਹਦਾ ਜੀ। 27 ਲੀਟਰ हाँ जी। ਜੀ। ਇਹ ਸਰ ਅੱਗੇ ਜਿੰਨੀਆਂ ਵੀ ਵੈੜੀਆਂ ਖਲੋਤੀਆਂ ਨੇ ਸਾਰੇ ਦੂਜੇ ਬਾਰੇ ਪਹਿਲੇ ਬਾਰੇ ਇਹਨਾਂ ਜੇ ਰੈੱਡ ਗੋਲਡ ਸਕੀਮ ਹੈ ਆਰਸੀਸੀ ਨੇ ਜਿਹੜੀ ਹੁਣ ਜੂਨੀਅਰ ਰੈੱਡ ਗੋਲਡ ਬਣਾਈ ਹੈ ਨਾ ਸਰ, ਉਹਦੇ ਵਿੱਚ ਪਹਿਲਾਂ ਸੂਬੇ ਦੇ ਵਿੱਚ ਕੁਆਲੀਫਾਈ ਕੀਤਾ ਹੋਇਆ ਜੀ। ਅੱਛਾ, ਪਹਿਲਾਂ ਦੇ ਵਿੱਚ ਸਰ ਆਪਣੀ ਆ ਜਿਹੜੀ ਵੈੜ ਹੈਗੀ ਜੀ ਜੇ 12/17 ਸਰ। ਪਿਛਲੀ ਸਾਈਡ ਤੋਂ ਟੋਰ ਜੇ 12/17 ਸਰ ਇਹਨੇ 2021 ਦੇ ਵਿੱਚ ਸਰ 16 ਲੀਟਰ ਦੁੱਧ ਪੇ ਕੀਤਾ ਸਰ। अच्छा, इसने हाँ जी 16 लीटर पहले सूबे दा सर। हाँ जी सर अपनी गां है सर 9/12 सर ये 25 लीटर दूध किता सर। पुखराज दा नाम है जी। जी 25 लीटर ए सर अपनी जी पहली गां वेखी सर बिल्लो ओदी थी है सर 15/16 ब्रांड है जी। ते इन्हें 15.95 लीटर सर दूध किता जी अपना इस दफा 2021 ਦੇ ਵਿੱਚ ਸਰ ਪਹਿਲਣਾ ਦੇ ਵਿੱਚ। ਇਹਦਾ ਨਾਮ ਸਰ ਬਿੱਲੋ ਸਰਗੀ ਰੱਖਿਆ ਜੀ। ਬਿੱਲੋ ਸਰਗੀ ਹਾਂ ਜੀ। ਇਹ ਸਰ ਨਾ ਨਹੀਂ ਇਹ ਵੀ ਸਰ ਇਹ ਸਾਲ ਪਹਿਲਣਾ ਦੇ ਵਿੱਚ ਅਸੀਂ ਕੀਤੀ। ਹੁਣ ਦੂਜੇ ਬਾਰੇ ਸਰ ਸਾਰੀਆਂ ਜਿੰਨੀਆਂ ਵੀ ਵੈੜੀਆਂ ਖਲੋਤੀਆਂ ਸਰ ਦੂਜੇ ਬਾਰੇ ਗੱਬਣਾ ਜੀ। ਤੇ ਅਸੀਂ ਇਨਸ਼ਾਅੱਲਾ ਇਹਨਾਂ ਨੂੰ ਹੁਣ ਪਹਿਲੇ ਸੀ ਜੂਨੀਅਰ ਰੈੱਡ ਗੋਲਡ ਕਰਵਾਇਆ ਤੇ ਇਸ ਦਫਾ ਇਨਸ਼ਾਅੱਲਾ ਸੀਨੀਅਰ ਰੈੱਡ ਗੋਲਡ ਦੇ ਵਿੱਚ ਸਰ ਇਹਨਾਂ ਨੂੰ ਕੁਆਲੀਫਾਈ ਕਰ। ਇਸ ਦਾ ਕਿੰਨਾ ਦੁੱਧ? ਇਹਨੇ ਵੀ ਸਰ 13.95 13 ਕੁਝ ਹੈ ਦੁੱਧ ਦਾ ਸਰ। 2 ਟਾਈਮ ਦਾ ਪਹਿਲਣਾ ਸੂਏ ਜੂਨੀਅਰ ਰੈੱਡ ਗੋਲਡ ਦੇ ਵਿੱਚ ਜੀ।
ਇਹ ਸਰ ਨੂਰੀ ਹੈ ਜੀ ਆਪਣੀ ਗਾਂ, ਜਿਹਦਾ ਜ਼ਿਕਰ ਪਹਿਲੇ ਵੀ ਸਰਦਾਰ ਸਾਹਿਬ ਨੇ ਕੀਤਾ ਸਰ। ਇਹ ਚੌਥੀ ਨਸਲ ਚ ਆ ਰਹੀ ਹੈ ਜੀ, ਚਾਰੇ ਦੋ ਚਾਰੇ ਨਸਲਾਂ ਦੀਆਂ, ਮਾਂ ਨਾਨੀ ਪੜਨਾਨੀ ਤੱਕ ਇਹ ਸਰ ਰੈਡ ਗੋਲਡ है जी। ਇਹਨੇ ਪਹਿਲੇ ਸੂਏ ਦੇ ਸਰ 18 ਲੀਟਰ ਦੁੱਧ ਕੀਤਾ ਜੀ। ਮਾਸ਼ਾਅੱਲਾ ਮਾਸ਼ਾਅੱਲਾ, ਬੜਾ ਦੁੱਧ। ਅੱਛਾ, ਇਹ ਸਰਦਾਰ ਸਾਹਿਬ ਜਿਹੜਾ ਜ਼ਿਕਰ ਕਰ ਰਹੇ ਸੀ ਕਿ ਨੂਰੀ ਗਾਂ ਸਰ, ਆਪਣੀ ਨੂਰੀ ਗਾਂ ਦਾ ਜ਼ਿਕਰ ਕਰ ਰਿਹਾ ਸਰ, ਇਹ ਉਹਦੀ ਚੌਥੀ ਨਸਲ ਤੇ ਆ ਰਹੀ ਹੈ ਸਰ। ਤੇ ਚਾਰੋਂ ਨਸਲ ਦੇ ਵਿੱਚ ਜਨਾਬ ਰੈਡ ਗੋਲਡ ਹੋਈਆਂ ਜੀ। ਠੀਕ ਹੋ ਗਿਆ। ਇਹਦੀ ਨਾਨੀ, ਇਹਦੀ ਮਾਂ ਤੇ ਅੱਗੇ ਸਰ ਜਿਹੜੀ ਇਹਦੀ ਨਾਨੀ ਦੀ ਮਾਂ ਦੀ ਮਾਂ ਨਾਨੀ ਹੈ ਸਰ, ਹਾਂਜੀ ਉਹ ਵੀ ਰੈਡ ਗੋਲਡ ਹੈ ਸਰ। ਇਹ ਸਾਡੀ ਇੱਕ ਬਰੀਡ ਆ ਰਹੀ ਹੈ ਨਈ ਖਾਨਦਾਨ ਵਿੱਚੋਂ ਸਰ। ਇਹ ਵੀ ਉਹਦੀ ਹੈ ਸਰ, ਦੂਜੇ ਬਾਰੇ ਵੀ ਗੱਭਣ ਹੈ ਜੀ। ਅੱਛਾ, ਇਸ ਦਾ ਕਿੰਨਾ ਇਹਨੇ ਪਿਛਲੇ ਰੈਡ ਗੋਲਡ ਸਰ ਇਹਦਾ ਜਿਹੜਾ 2020 ਦੇ ਵਿੱਚ ਸਰ ਇਹਨੂੰ ਪਹਿਲਾਂ ਕਰਵਾਇਆ ਸਰ। 2021 ਦੇ ਵਿੱਚ ਇਹਨੇ ਸੂਆ ਲਿਆ ਜੀ, ਮਾਰ ਲਿੱਤਾ ਤੇ ਹੁਣ ਜੇ ਦੁਬਾਰਾ ਲੱਗੀ ਹੈ ਜੀ। 2020 ਦੇ ਵਿੱਚ ਸਰ ਇਹ ਰੈਡ ਗੋਲਡ ਕਰਵਾਈਏ ਸਰ 14 ਕੁਝ ਦੁੱਧ ਦਾ ਜੀ। ਠੀਕ ਹੋ ਗਿਆ। ਇਹ ਸਰ ਆਪਣੀ ਗਾਂ ਹੈ ਜੀ 13/14 ਬ੍ਰਾਂਡ ਹੈ ਸਰ। ਇਹ ਵੀ 2020 ਦੇ ਵਿੱਚ ਸਾਰਾ ਰੈਡ ਗੋਲਡ ਕਰਵਾਈਏ ਸਰ। ਹੁਣ ਇਸ 5ਵਾਂ ਮਹੀਨਾ ਗੱਭਣ ਹੈ ਜੀ ਇਨਸ਼ਾਅੱਲਾ। ਤੇ ਅੱਲਾ ਖੈਰ ਕਰੇ ਜੀ। ਇਸ ਦਫਾ ਇਹਨੂੰ ਦੁਬਾਰਾ ਜਿਹੜਾ ਹੈ ਨਾ ਜੀ ਸੀਨੀਅਰ ਦੇ ਵਿੱਚ ਲਿਆਉਣ ਦੀ ਹੈ ਜੀ। ਅੱਛਾ, ਇਹ ਬੁੱਲ ਕਿਹੜੇ ਤੋਂ ਕ੍ਰਾਸ ਹੋਈ? ਇਹ ਸਰ ਇਹ ਆਪਣਾ ਨੈਚੁਰਲ ਬੁੱਲ ਜਿਹੜਾ ਸੁਲਤਾਨ ਤੋਂ ਹੋਈ ਹੈ ਸਰ। ਅੱਛਾ ਜੀ, ਹਾਂਜੀ, ਉਹ ਪਰਲੀ 601 ਤੋਂ ਹੋਈ ਹੈ ਸਰ। ਤੇ ਨਾਲ ਜਿਹੜੀਆਂ ਇਸ ਤਰ੍ਹਾਂ ਸਰ ਜਿਹੜੀਆਂ ਕੁਝ ਪ੍ਰੂਵਨ ਤੋਂ ਲੱਗੀਆਂ ਹੋਈਆਂ ਸਰ, ਜ਼ਿਆਦਾਤਰ ਪ੍ਰੂਵਨ ਤੋਂ ਲੱਗੀਆਂ। ਤੇ ਟੈਸਟਿੰਗ ਬੁੱਲ ਦੇ ਵਿੱਚ ਅਸੀਂ 601 ਤੇ ਆਪਣਾ 629 ਸਾਡਾ ਆਪਣਾ ਬੁੱਲ ਹੈ ਜੀ, ਇੱਕ ਉਹ ਇਸਤੇਮਾਲ ਕੀਤਾ ਜੀ। ਅੱਛਾ ਓਕੇ। ਹਾਂਜੀ, ਜੂਨੀਅਰ ਬਰੀਡਿੰਗ ਬੁੱਲ। ਹਾਂਜੀ, ਇਹ ਜੂਨੀਅਰ ਬਰੀਡਿੰਗ ਬੁੱਲ ਹੈ ਸਰ। ਆਪਣਾ ਜੇ 16/19 ਸਾਰੇ ਦਾ ਬ੍ਰਾਂਡ ਹੈ ਜੀ। ਇਹ ਨੈਕਸਟ ਇਨਸ਼ਾਅੱਲਾ ਜੀ ਆਪਣਾ 626 ਸਾਨ ਹੈ ਸਰ, ਉਹਦਾ ਪੁੱਤਰ ਹੈ ਜੀ। ਅੱਛਾ, ਹਾਂਜੀ, ਤੇ ਸਾਡੀ ਆਪਣੀ ਗਾਂ ਹੈ ਸਰ ਦੂਜੀ ਕੀ ਨਾਮ ਹੈ ਇਸ ਦੀ ਮਾਂ ਦਾ ਕੀ ਨਾਮ? ਇਹਦਾ ਮਾਂ ਦਾ ਨਾਮ ਹੈ ਸਰ, ਇੱਕ ਮਿੰਟ, ਇਹਦੀ ਮਾਂ ਉਹ ਨੋਖੀ ਸਰ। ਅੱਛਾ, ਨੋਖੀ ਇਹਦੀ ਮਾਂ 36/14 ਸਰ ਬ੍ਰਾਂਡ ਉਹਦਾ ਜੀ। ਪਿਛਲੇ 2021 ਦੇ ਵਿੱਚ ਸਰ ਉਹਦੇ 25 ਕੁਝ ਦੁੱਧ ਉਹਦਾ ਹੀ ਜੀ ਸੀ। ਅੱਛਾ, ਹਾਂਜੀ, ਇਹ ਆਪਣੀ ਗਾਂ ਹੈ ਸਰ ਲੁਬਨਾ। ਇਹ ਜਿਹੜੀ ਤੁਸੀਂ ਵੇਖਿਆ ਐਂਡ ਤੇ ਸਰ 30/, ਜੀ ਜੀ, ਇਹ ਉਹਦਾ ਪੁੱਤਰ ਹੈ ਸਰ। ਤੇ 440 ਪ੍ਰੂਵਨ ਨੁਕਸਾਨ ਹੈ ਸਰ, ਉਹਦਾ ਪੁੱਤਰ ਹੈ ਜੀ। ਅੱਛਾ 440 ਦਾ। ਹਾਂਜੀ, ਹੋ ਗਿਆ। ਇਹ ਨੈਕਸਟ ਸਰ ਸਾਡੇ ਜਿਹੜੇ ਹਨ ਜੀ ਬੁੱਲ ਹੈ। ਇੱਕ ਬੁੱਲ ਸਾਡਾ ਗੋਲਡ ਸ਼ਿਪ ਖਲੋਤਾ ਸਰ, ਅੱਛਾ ਅੱਛਾ, ਛੋਟੇ ਬੱਚੇ। ਤੇ ਇੱਕ ਸਰ ਬੈੜਾ ਆਪਣਾ ਉੱਥੇ ਖਲੋਤਾ ਜੀ।